ਕਿਸੇ ਛੱਡ ਦੇ ਦੁਨੀਆਦਾਰੀ ਦੇ ਬਸ ਕਰ ਗੱਲਬਾਤ ਖੁਦਾ ਦੀ ਕਰ ਸ਼ੁਕਰ ਤੂੰ ਦੀਆਂ ਨਿਮਤਾਂ ਦਾ ਵੇਖੀ ਵੱਤ ਬਰਕਾਤ ਖੁਦਾ ਦੀ ਹੈ ਅਰਸ਼ ਵੀ ਆਉਂਦਾ ਹੈ ਫਰਸ਼ ਵੀ ਆਉਂਦਾ ਹੈ ਦੇ ਤੇ ਰਾਤ ਖੁਦਾ ਦੀ ਹਰ ਚੀਜ਼ ਖਿਆਲ ਫਨਾ ਹੋ ਵੰਜਣਾ ਹੈ ਜ਼ਿੰਦਾ ਰਾਣੀ ਹੈ ਜ਼ਾਤ ਖੁਦਾ ਦੀ ਬੜੀ ਮਿਹਰਬਾਨੀ ਹਰ ਚੀਜ਼ ਖਿਆਲ ਫਨਾ ਹੋ ਵੰਜਣਾ ਹੈ ਜ਼ਿੰਦਾ ਰਾਣੀ ਹੈ ਜ਼ਾਤ ਖੁਦਾ ਦੀ ਔਰ ਉਹ ਸਖੀਆਂ ਦਾ ਲਜਪਾਲ ਸਖੀ ਖਾਲੀ ਮੋੜਦਾ ਨਹੀਂ ਉਹ ਦਰ ਤੂੰ ਬਿਨ ਮੰਗਿਆ ਸਭ ਕੁਝ ਡੀ ਗਿਆ ਹੈ ਮੰਗਾਂ ਕਿਉਂ ਖੈਰਾਤ ਮੈਂ ਹਰ ਤੂੰ ਔਰ ਅੱਲਾ ਪਾਕ ਖਿਆਲ ਬਚਾਈ ਰੱਖੀ ਇਸ ਯਾਰ ਸ਼ੈਤਾਨ ਦੇ ਸ਼ਰ ਤੂੰ ਉਹ ਦਿਲ ਆਂਦਾ ਸਭ ਕੁਝ ਵਾਰ ਦੇਵਾਂ ਸੋਹਣੇ ਪੰਜ ਤਨ ਪਾਕ ਦੇ ਘਰ ਤੂੰ ਬੜੀ ਮਿਹਰਬਾਨੀ ਦੋਸਤੋ ਮੇਰੇ ਲਈ ਤਵੱਜੋ ਰੱਖਣੀ ਕੇ ਉਹਨਾਂ ਦੇ ਲੜ ਲੱਗਿਆਂ ਬਣ ਰੌਣਕਾਂ ਗਈਆਂ ਕਦਾਂ ਗਮ ਵਿੱਚ ਗਮੀ ਮੈਂ ਆ ਉਹ ਮੇਰੇ ਐਬਾਂ ਨੂੰ ਸਾਈਆਂ ਆਪ ਚ ਖਜਿਆ ਏ ਭਾਵੇਂ ਚੀਜ਼ ਨਿਕੰਮੀ ਮੈਂ ਆ ਤੇ ਉਹਨਾਂ ਦੇ ਦਰ ਦਾ ਸਦਕਾ ਕਸਮ ਖੁਦਾ ਦੀ ਖਾਂਦਾ ਸ਼ਾਮ ਤੇ ਦੰਮੀ ਮੈਂ ਆ ਉਹ ਮੇਰੇ ਚੋਣ ਖਿਆਲ ਪੈ ਡੰਗ ਨਿਭ ਦੇਣ ਸਰਕਾਰ ਦਾ ਕੰਮੀ ਮੈਂ ਆ ਬੜੀ ਮਿਹਰਬਾਨੀ ਮੇਰੇ ਚੋਣ ਖਿਆਲ ਪੈ ਡੰਗ ਨਿਭ ਦੇਣ ਸਰਕਾਰ ਦਾ ਕੰਮੀ ਮੈਂ ਆ ਦੋਸਤੋ ਉਹ ਪਾਕਿਸਤੀਆਂ ਉਹਨਾਂ ਦੀ ਜਿਤਨੀ ਸ਼ਾਨ ਬਿਆਨ ਕਰ ਲਈ ਕੰਮ ਹੈ ਹੁਣ ਜਨਾਬ ਥੋੜਾ ਜਿਹਾ ਮਹਿਫਲ ਦੇ ਰੰਗ ਲਿਆਉਂਦੇ ਹਾਂ ਜਿੱਥੇ ਜਿੱਥੇ ਜਨਾਬ ਉਹਨਾਂ ਦੇ ਹੱਥ ਮਸਰੂਫ ਹਨ ਇੱਕ ਬਲਾ ਤਾੜੀ ਮਾਰੋ ਮੈਂ ਤੁਹਾਨੂੰ ਦੋੜਾ ਸੁਣਾਈ ਮੈਂ ਦੋੜਾ ਸੁਣਾਈ ਦੋੜਾ ਮਿਹਰਬਾਨੀ ਤਵੱਜੋ ਕਰਨੀ ਕਿ ਮੈਂ ਲੋੜ ਦਾ ਹੱਸ ਹੂੰ ਪਰ ਹੁਣ ਕੋਈ ਨਹੀਂ ਮਿਹਰਬਾਨੀ ਬੜੀ ਮਿਹਰਬਾਨੀ ਮੈਂ ਲੋੜ ਦਾ ਹੱਸ ਹੂੰ ਪਰ ਹੁਣ ਕੋਈ ਨਹੀਂ ਕਿਸੇ ਘਰ ਚ ਸੁੱਕ ਗਏ ਰੁੱਖ ਵਾਂਗੂ ਮੈਂ ਲੋੜ ਦਾ ਹੱਸੂ ਪਰ ਹੁਣ ਕੋਈ ਨਹੀਂ ਕਿਸੇ ਘਰ ਚ ਸੁੱਕ ਗਏ ਰੁੱਖ ਵਾਂਗੂ ਉਹ ਮੈਥੋਂ ਲੱਗਦੇ ਇੰਜ ਪਰਹੇਜ਼ ਕਰੇਂਦੇ ਬੜੀ ਮੁੱਦਤ ਦੇ ਲੱਗੇ ਹੋਏ ਦੁੱਖ ਵਾਂਗੂ ਸੰਗਤਾਂ ਬਦਲ ਖਿਆਲ ਗਈਆਂ ਕਿਸੇ ਰੋਜ਼ ਬਦਲਦੇ ਮੁਖ ਵਾਂਗੂ ਉਹ ਮੈਂ ਯਾਦ ਤਾਂ ਆਉਣਾ ਸਜਣਾ ਨੂੰ ਬੇਟਾਈਮ ਜਾਈ ਲੱਗ ਪਈ ਭੁੱਖ ਵਾਂਗੂ ਬੜੀ ਮਿਹਰਬਾਨੀ ਮੈਂ ਯਾਦ ਤਾਂ ਆਉਣਾ ਸਜਣਾ ਨੂੰ ਬੇਟਾਈਮ ਜਾਈ ਲੱਗ ਪਈ ਭੁੱਖ ਵਾਂਗੂ ਮਲਕ ਸਾਹਿਬ ਬੈਠੋ ਤਸ਼ਰੀਫ ਰੱਖੋ ਬਹੁਤ ਮਿਹਰਬਾਨੀ ਇੱਕ ਤਾੜੀ ਮਾਰੋ ਯਾਰ ਸਮਝ ਆਉਂਦੀ ਫਿਰ ਮੈਂ ਇਨਸ਼ਾਅੱਲਾ ਇਸੇ ਤਰੀਕੇ ਨਾਲ ਵਖਵਾ ਤੁਹਾਡੇ ਨਾਲ ਰਹਿਸਾਂ ਤਵੱਜੋ ਕਰਨੀ ਕਿ ਮੈਂ ਵੇਖਦਾ ਪਿਆ ਕਿ ਜਨਾਬ ਸਾਰੇ ਨਾ ਇਹ ਨੌਜਵਾਨ ਖਲੋਤੇ ਹੋਣ ਇੱਕ ਦੌੜਾ ਨਾ ਮੈਂ ਸਪੈਸ਼ਲ ਜਨਾਬ ਹੈ ਨੌਜਵਾਨਾਂ ਦੀ ਨਜ਼ਰ ਕਰ ਲਵਾਂ ਉਸਤਾਦ ਜੀ ਤਵੱਜੋ ਕਰਨੀ ਤੈਨੂੰ ਕਿਹੜੇ ਬੰਦੇ ਆਖਿਆ ਹੈ ਦੁਸ਼ਮਣ ਤੇਰਾ ਜੂ ਮੈਂ ਕੋਲ ਖਲੋਵਣ ਦੇਣਾ ਬੜੀ ਮਿਹਰਬਾਨੀ ਤੈਨੂੰ ਕਿਹੜੇ ਬੰਦੇ ਆਖਿਆ
ਰੱਖਿਆ ਹੈ ਦੁਸ਼ਮਣ ਤੇਰਾ, ਮੈਂ ਕੋਲ ਖਲੋਵਣ ਦੇਣਾ, ਇਹਦਾ ਮਤਲਬ ਹੈ ਜੂ ਮੈਂ ਆਦੀਆਂ ਖੁਸ਼ੀਆਂ ਅੱਖੀ ਵੇਂਦਿਆਂ ਕੋਵਣ ਦੇਣਾ, ਇਹਦਾ ਮਤਲਬ ਹੈ ਜੂ ਮੈਂ ਆਦੀਆਂ ਖੁਸ਼ੀਆਂ ਅੱਖੀ ਵੇਂਦਿਆਂ ਕੋਵਣ ਦੇਣਾ, ਤੇ ਨਾ ਨਾ ਇੰਜ ਨਹੀਂ ਹੋ ਸਕਦਾ, ਨਾ ਖਿਆਲ ਮੈਂ ਹੋਵਣ ਦੇਣਾ, ਉਹ ਮੈਨੂੰ ਸਾਹ ਤੂੰ ਹੀ ਢੇਰ ਪਿਆਰਾ ਹੋਇਓ ਭਲਾ ਮੈਂ ਤੈਨੂੰ ਰੋਵਣ ਦੇਣਾ, ਮੈਨੂੰ ਸਾਹ ਤੂੰ ਹੀ ਢੇਰ ਪਿਆਰਾ ਹੋਇਓ ਭਲਾ ਮੈਂ ਤੈਨੂੰ ਰੋਵਣ ਦੇਣਾ, ਤੇ ਕਦੀ ਲਈ ਕਰ ਖਬਰ ਗਰੀਬਾਂ ਦੀ ਹੱਡੂ ਬਖਤ ਦੀ ਭੀੜ ਚ ਰੋਜ ਨਹੀਂ ਯਾਰ ਉਂਝੇ ਵੰਡ ਲੈ ਤੂੰ ਜਿਵੇਂ ਆਪ ਦਾ ਦਿਲ ਲਈ ਤੇ ਐਵੇਂ ਗਾਤਾ ਲਾਲ ਤੇ ਲੋਜ ਨਹੀਂ ਤੇ ਬੜਿਆ ਮੈਂ ਖੁਸ਼ ਆ ਤੇਰੀਆਂ ਮਰਜ਼ੀਆਂ ਵਿੱਚ ਮੇਰੇ ਦਿਲ ਦੀਆਂ ਬਾਵੇਂ ਬੋਝ ਨਹੀਂ ਉਹ ਮੇਰੇ ਸੁੱਖ ਵੀ ਖਿਆਲ ਖਸੀ ਜਾਵੇਂ ਪਰ ਤੇਰੀ ਜ਼ਾਤ ਨੂੰ ਹੋਵੇ ਹੀ ਕੁਝ ਨਹੀਂ ਮਿਹਰਬਾਨੀ ਮੇਰੇ ਸੁੱਖ ਵੀ ਖਿਆਲ ਖਸੀ ਜਾਵੇਂ ਪਰ ਤੇਰੀ ਜ਼ਾਤ ਨੂੰ ਹੋਵੇ ਹੀ ਕੁਝ ਨਹੀਂ ਤੇ ਤੁਸਾਂ ਮਲਕ ਸਾਹਿਬ ਤੁਜੋ ਕਰਨੀ ਸਪੈਸ਼ਲ ਦੌੜਾ ਤੁਹਾਡੀ ਨਜ਼ਰ ਹੈ ਕਿ ਤੁਸਾਂ ਲੱਗਦਿਆਂ ਕਮਲਿਆਂ ਕਰ ਛੱਡਿਆ ਏ ਮੇਰਾ ਵਾਕਿਆ ਹੀ ਅਗਲਾ ਥਾਉ ਨਹੀਂ ਮਿਹਰਬਾਨੀ ਤੁਸਾਂ ਲੱਗਦਿਆਂ ਕਮਲਿਆਂ ਕਰ ਛੱਡਿਆ ਏ ਮੇਰਾ ਵਾਕਿਆ ਹੀ ਅਗਲਾ ਥਾਉ ਨਹੀਂ ਉਹ ਮੈਂ ਪਹਿਲੇ ਹੀ ਹਾਲ ਵੰਜਾਈ ਵਤਨਾ ਉਤੂ ਨੇਤ ਜਿੜ ਕਹਿੰਦੇ ਰਹੋ ਨਹੀਂ ਤੇ ਕਿਹੜੇ ਬਸ਼ਰ ਖਿਆਲ ਚ ਆਖਿਆ ਨੇ ਉੱਕਾ ਖਬਰ ਗਰੀਬ ਦੀ ਲਓ ਨਹੀਂ ਉਹ ਚਲੋ ਛੇੜਵਾਂ ਸੋਟੀਆਂ ਸੱਟ ਗਤੀਆਂ ਤੁਸੀਂ ਸਾਈਂ ਤਾਂ ਬੜੇ ਪਾਓ ਨਹੀਂ ਮਿਹਰਬਾਨੀ ਚਲੋ ਛੇੜਵਾਂ ਸੋਟੀਆਂ ਸੱਟ ਗਤੀਆਂ ਬੜਿਆ ਤੁਸੀਂ ਸਾਈਂ ਤਾਂ ਬੜੇ ਪਾਓ ਨਹੀਂ ਔਰ ਮਿਹਰਬਾਨੀ ਭਾਈ ਚਲੋ ਛੇੜਵਾਂ ਸੋਟੀਆਂ ਸੱਟ ਗਤੀਆਂ ਔਰ ਜਿਹੜੇ ਜਿੰਦ ਕਮਜ਼ੋਰ ਨੂੰ ਲਾ ਗਿਆ ਹੈ ਮੈਨੂੰ ਖਾਂਦੇਣ ਰੋਗ ਨਿਮਾਸ਼ੀ ਉਹ ਮੈਂ ਕੀ ਕਰਾਂ ਭੋਗਣੇ ਪੈਂਦੇ ਹਨ ਗੱਲ ਪਏ ਹੋਏ ਭੋਗ ਨਿਮਾਸ਼ੀ ਤੇ ਤੇਰੇ ਸੱਜਣ ਖਿਆਲ ਕਦੀ ਨਹੀਂ ਆਏ ਮੈਥੋਂ ਪੁੱਛ ਦੇਣ ਲੋਕ ਨਿਮਾਸ਼ੀ ਉਹ ਗੱਲ ਸੁਣ ਕੇ ਜੋਵਣੀ ਪਾਉਂਦੀ ਹੈ ਮੈਨੂੰ ਹਿਜਰ ਦੀ ਜੋਗ ਨਿਮਾਸ਼ੀ ਮਿਹਰਬਾਨੀ ਗੱਲ ਸੁਣ ਕੇ ਜੋਵਣੀ ਪਾਉਂਦੀ ਹੈ ਮੈਨੂੰ ਹਿਜਰ ਦੀ ਜੋਗ ਨਿਮਾਸ਼ੀ ਆਖਰੀ ਦੌੜਾ ਪੜ੍ਹ ਕੇ ਉਸ ਤੋਂ ਬਾਅਦ ਮੈਂ ਜਨਾਬ ਆਵਣ ਵਾਲੇ ਸ਼ਹਿਰ ਨੂੰ ਦਾਵਤ ਦੇ ਰਿਹਾ ਤੇ ਜਨਾਬ ਆ ਜਿਹੜੇ ਬੰਦੇ ਪਿੱਛਾ ਚੁੱਪ ਖਲੋਤੇ ਨਾ ਇਹਨਾਂ ਨੂੰ ਮੈਂ ਦੌੜਾ ਸੁਣਾਉਂਦਾ ਪਿਆ ਤੇ ਮੈਂ ਨਹੀਂ ਆਂਦਾ ਵੀ ਹੁਣ ਤੁਸੀਂ ਬੁਲਿਆ ਤੇ ਜੇ ਤੁਹਾਡਾ ਦਿਲ ਕਰੇ ਤਾਂ ਬੋਲ ਪਵਿਆ ਤੇ ਜੇ ਨਾ ਦਿਲ ਕਰੇ ਤਾਂ ਨਾ ਬੁਲਿਆ ਮਲਕ ਸਾਹਿਬ ਤਵਜੋ ਕਰਨੀ ਮਲਕ ਗੁਲਜ਼ਰੀਨ ਵੱਟੂ ਸਾਹਿਬ ਤਵਜੋ ਕਰਨੀ ਕਿ ਮੈਨੂੰ ਸਮਝ ਨਹੀਂ ਆਉਂਦੀ ਬੰਦਿਆਂ ਦੀ ਲੱਗ ਜਾਂਦੇ ਨੇ ਕਿਉਂ ਕਮਲਾਉ ਤੇ ਮੈਨੂੰ ਸਮਝ ਨਹੀਂ ਆਉਂਦੀ ਬੰਦਿਆਂ ਦੀ ਲੱਗ ਜਾਂਦੇ ਨੇ ਕਿਉਂ ਕਮਲਾਉ ਤੇ ਯਾਰ ਹੈ ਹਰ ਨੂੰ ਚਾਹ ਬਦਮਾਸ਼ੀਆਂ ਦਾ ਖੁਸ਼ ਹੁੰਦੇ ਨੇ ਲੁੜਦੇ ਲਉ ਤੇ ਇੱਕ ਜੁਮਲਾ ਖਿਆਲ ਮੈਂ ਲਿਖ ਬੈਠਾ ਤੇ ਉਹ ਲਿਖਿਆ ਸਿਰਫ ਬੰਦਾਉ ਤੇ ਉਹ ਥਾਣੇ ਬਹਿਣਾ ਟੁੱਕਰ ਲਿਆਵਣੇ ਹੋਵੇਣ ਲੱਖ ਲਾਨਾ ਤੇ ਉਸ ਰਠਾਉ ਤੇ ਮਿਹਰਬਾਨੀ ਬੜੀ ਮਿਹਰਬਾਨੀ ਥਾਣੇ ਬਹਿਣਾ ਟੁੱਕਰ ਲਿਆਵਣੇ ਹੋਵੇਣ ਲੱਖ ਲਾਨਾ ਤੇ ਜੀ ਮੈਂ ਦੱਸਦਾ ਮੈਨੂੰ ਸਮਝ ਨਹੀਂ ਆਉਂਦੀ ਬੰਦਿਆਂ ਦੀ ਲੱਗ ਜਾਂਦੇ ਨੇ ਕਿਉਂ ਕਮਲਾਉ ਤੇ ਯਾਰ ਹੈ ਹਰ ਨੂੰ ਚਾਹ ਬਦਮਾਸ਼ੀਆਂ ਦਾ ਖੁਸ਼ ਹੁੰਦੇ ਨੇ ਲੁੜਦੇ ਲਉ ਤੇ ਇੱਕ ਜੁਮਲਾ ਖਿਆਲ ਮੈਂ ਲਿਖ ਬੈਠਾ ਤੇ ਉਹ ਲਿਖਿਆ ਸਿਰਫ ਬੰਦਾਉ ਤੇ ਉਹ ਥਾਣੇ ਬਹਿਣਾ ਟੁੱਕਰ ਲਿਆਵਣੇ ਹੋਵੇਣ ਲੱਖ ਲਾਨਾ ਤੇ ਉਸ ਰਠਾਉ ਤੇ ਮਿਹਰਬਾਨੀ।